अस्सलाम वालेकुम जी डॉक्टर साहब। वालेकुम सलाम। की हाल है जनाब? ठीक है। बस ठीक, मुकम्मल ठीक है भाई। पाजी अपना बिल्ली रखी सी बिल्ली। अच्छा। ते खा नहीं रही परसों का कुछ। बिल्ली ते तुसी ना खवाओ, उन्हें ते सत घर फिर के खा ही लेना कुछ ना कुछ। और नाल दे गवांडियां घर नहीं जांदी, बड़ी शर्मा हजामा वाली बिल्ली है पाजी। ते शर्मा हजामा वाली है, फिर चंगा रिश्ता देख के ब्याह दे उन्हें। शर्मा हजामा वाली आ बिल्ली। बिल्ली दी शर्म हजा की? ओनू तो ए चाहिए भी गोश्त पिया होवे, ओनू सारे शर्म हजा तोड़ के ओनू गोश्त खा लाना। नहीं मैनू किसी ने दस्या, ओ फीका तुहाडे को दवाई लैके जांदा ना? हां फीका तां भाई फीका मेरे को दवाई लैके जांदा, ओ गल तेरी सही आ। बिल्ली बड़ी महंगी है जी, चाचा जी ने भेजी सी ना अमेरिका च हुंदे ना उथों भेजी सी। अच्छा अमेरिका च भेजी, उथों कोई गोरी भेज दिंदा ओने बिल्ली क्यों भेजी? बिल्ली भेज दी जी। अच्छा अच्छा, हाँ बिल्ली की गल खांदी पींदी कुछ नहीं? कुछ नहीं खांदी पींदी, बस कुरियां पाई जांदी जी। तैनू ए जानवर गुस्सा ही उदों करदा वा जदों ओदे दुध दे विच तुसी चाह बना के पियो। भाजी ओ दुध वाली नहीं ना हैगी। हां होर दुध सोडा पींदी भाजी। दुध सोडा बिल्ली पींदी? बिल्ली नूं तलखी भी आ यार। हुण तू दवाई दे यार कोई बिल्ली दी। यार बिल्ली दी दवाई तां मैं तुहानूं दे देणी आ, ते हुण मैनूं दस ना भी दवाई ओनूं खुराक वधावां ओदी के ओनूं बिल्ली नूं जिहड़ा कुरी पाउणी छड्डे। कुरी पाउणी छड्ड दे, बस खाण लग जावे कुछ, खाण लग जावे बिल्ली खाऊगी। बिल्ली खाऊ भाई, सारा टब्बर परेशान होया पिया यार। हां टब्बर ते फिर सारा जी तो प्यार जो हो जाता सारियां दा। हाँ जी मुंडे 7000 रुपया ले लाया कोलो। इन्नी महंगी डॉक्टर साहब? ओए इन्नी महंगी 50000 रुपये तुसी बिल्ली लई है, 7000 रुपया मैनू दे दो। तुहाडी तां बिल्ली घर भई भई महंगी होण डई है। तुसी हुण अज तों बाद 57000 रुपये दी कह देणी है लोकां नूं दवाई। 57000 दी यानी कि महंगी हो गई। 57000 रुपये तुहानूं कड़ा बिल्ली साडी है? आ जाओ हुण कौड़ा घुट भरना ही पैणा। किन्नूं पैसे देणे जी? कौड़ा घुट भरा बिल्ली नूं भराउणा वा, आप ना भर लईओ दवाई दा। आ बिल्ली दी आ मेरी है। हां ए रला ना लई पुत्तर, हां दोवां हाथां च फड़ा ऐ करके ए फर्क रख। हां एदां घर जा ताकि तैनूं पता लगे बिल्ली दी कीड़ी है तेरी कीड़ी है। 7000 रुपये दे दे। आयो 7000 रुपये पुत्तर लै के आई ने, तो बिल्ली चुक लिया इन्हें। इधर आओ जी, इधर आओ जी। की मसला? बड़ी मुश्किल दुकान लगी है भाई तेरी। ओए होए होए। अच्छा जी। हां जी एडी पीछे हटामी दुकान पाई है, किसे दियां दवाइयां बेचदे तुसी? नहीं साडी अपनीयां वा, साडी दुकान अपनी, साडा क्लिनिक अपना, असी डॉक्टर अपने। अच्छा जनाब गल ये आ के ताडा बड़ा नाम सुन के आए असी। साडा ना कुत्ता बीमार। क्यों की मतलब? नहीं ना तुसी क्यों सुन के आए? ओ पता लगया ना कि तुसी जानवरां दे बड़े अच्छे डॉक्टर हो भाई। जानवर तां साडी इन्नी गल मानदे आ, जानवरां दे वैसे कन्न दे विच कह दो ना तो डॉक्टर बशीर आउण लगा वा ते ओ वैसे सही हो जांदे। मेरा तो नाम चलता भाई, मेरा नाम चलता जानवरों के, मेरा नाम चलता। अच्छा, डॉक्टर बशीर जी मर्जी पूछ लो। अच्छा, तुसी अपने आप पूछ लो, तो दिल चो आवाज आएगी कि आ खलोता सामने। ओके हो गया। लो जी भाई जी साडा ना कुत्ता बीमार आ। कुत्ते बीमार हो जाते ने? हाँ जी। कुत्तियां दा काम ही बीमार होना। बड़ा पानी पाईदा, दूरों पानी पाईदा वा, पानी भी नहीं पींदा ना, कोई खुराक खांदा वा। अगे ओनू गोश्त वगैरा बाल के पा दीदा सी, हुण ओदे कोल जाण नूं दिल नहीं करदा, ओदियां अखां लाल होईयां। महंगाई बहुत हो गई है, हुण गोश्त जदों वी कुत्ते नूं पाउण लगदा ना बंदे दा, इक वारी दिल जरूर करदा वी इहदे नूं तां मैं आप खा लैंदा। गोश्त महंगा बहुत हो गया ना, कुत्तियां नूं ओह शैवां नहीं पैण डियां, खुराक पूरी नहीं जाण डई उहनां दे अंदर। ओ लेकिन जनाब साडा लड़ाई वाला कुत्ता वा, असीं नहीं चाहुंदे। इह सारे लड़ाई वाले हुंदे पाए ना, कदी सुलह वाला कुत्ता देखिआ तुसीं? नहीं। ਇਹ ਸਾਰੇ ਲੜਾਈ ਵਾਲੇ ਕੁੱਤੇ ਹੁੰਦੇ? ਲੇਕਿਨ ਇਹ ਬੜੀਆਂ ਲੜਾਈਆਂ ਜਿੱਤੀਆਂ ਜਨਾਬ, ਅੱਗੋਂ ਫਿਰ 23 ਤਰੀਕ ਨੂੰ ਲੜਾਈ ਆ ਇਹਦੀ। ਭਾਜਨ ਭਾਵੇਂ 23 ਨੂੰ ਭਾਵੇਂ 25 ਨੂੰ, ਜਦੋਂ ਮਰਜ਼ੀ ਤਰੀਕ ਆ, ਕੁੱਤੇ ਨੇ ਲੜਨਾ ਵਾ, ਕੁੱਤੇ ਦਾ ਕੋਈ ਕੰਮ ਨਹੀਂ ਘਰ ਬਹਿਣ ਦਾ, ਉਹ ਲੜੇ ਜਾ ਕੇ। ਹਾਂਜੀ ਹਾਂਜੀ। ਓਏ ਅਸੀਂ ਖੜਾਂਗੇ ਤੇ ਲੜੂਗਾ ਕਿੱਲੇ ਦੇ ਲੜੀ ਜਾਵੇ। ਜਿਹੜੇ ਨਹੀਂ ਲੜਦੇ ਕੁੱਤੇ, ਉਹ ਕੁੱਤੇ ਕਾਹਦੇ ਹੋਏ? ਕੁੱਤੇ ਦਾ ਕੁੱਤਾ ਜਿੱਥੇ ਨਾਮ ਆ ਗਿਆ ਉੱਥੇ ਲੜਾਈ ਪੈ ਗਈ। ਉਹ ਭਾਈ 4 ਕੁ ਦਿਨ ਹੋ ਗਏ ਉਹਨੂੰ ਬੜੀ ਸੁਸਤੀ ਜੀ ਪਈ ਆ, ਉਹ ਕਿੱਲੇ ਦੇ ਵੱਜਾ ਹੀ ਇੰਜ ਹੋਇਆ। ਚਾਰ ਬੰਦਿਆਂ ਦੇ ਵਿੱਚ ਤੁਸੀਂ ਇੱਕ ਵਾਰੀ ਕੁੱਤਾ ਕਹ ਲਓ ਉੱਥੇ ਲੜਾਈ ਸ਼ੁਰੂ ਹੋ ਜਾਂਦੀ ਹੈ। ਲੇਕਿਨ ਤੁਹਾਡਾ ਕੁੱਤਾ ਜਿਹੜਾ ਨਾ ਸੁਸਤ ਹੋਇਆ ਵਾ। ਹਾਂਜੀ ਇਹ ਸੁਸਤ ਹੋਇਆ, ਇਹਦੇ ਵਾਸਤੇ ਉਹਦੀ ਟ੍ਰੀਟਮੈਂਟ ਹੋਣੀ ਹੈ ਕੁੱਤੇ ਦੀ। ਕਿੰਨੀ ਕੁ ਦੇਰ ਹੋ ਗਈ ਘਰ ਬੰਨੇ ਬੰਨੇ ਉਹ ਕੁੱਤੇ ਨੂੰ? ਇਹ ਕੁੱਤੇ ਨੂੰ ਹਫ਼ਤਾ ਹੋ ਚੱਲਾ ਜੀ ਘਰ ਵਜੇ। ਬਾਹਰ ਬੂਰ ਵੀ ਫਰਾਉਣ ਲਈ ਜਾਂਦੇ ਉਹਨੇ, ਕੋਈ ਘਰ ਹੀ ਬੰਨੇ? ਹਾਂਜੀ ਹਾਂਜੀ ਖੜੀਦਾ ਸੀ, ਲੇਕਿਨ ਹੁਣ ਹਫ਼ਤਾ ਹੋ ਗਿਆ ਕਿੱਲੇ ਨਾਲ ਖੋਲਿਆ ਨਹੀਂ। ਇਹ ਕੁੱਤੇ ਬੋਰ ਹੋ ਜਾਂਦੇ ਆ, ਇੱਕ ਜਗ੍ਹਾ ਤੇ ਖਲੋਤੇ ਹੋਣ ਨਾ, ਕੁੱਤੇ ਬੋਰ ਹੋ ਜਾਂਦੇ ਆ। ਕੁੱਤੇ ਫਰਾਉਣੇ ਤਰਾਉਣੇ ਚਾਹੀਦੇ ਆ, ਇਹ ਤਾਂ ਬਹਿਣ ਵਾਲੀ ਸ਼ਾਇ ਨਹੀਂ ਆ। ਹਾਂਜੀ ਹਾਂਜੀ, ਲੇਕਿਨ ਅਸੀਂ ਚਾਹੁੰਦੇ ਆ ਕਿ ਉਹ ਪਾਣੀ ਪੁਣੀ ਵੀ ਪੀਵੇ, ਉਹ ਜਿਹੜਾ ਉਹਨੂੰ ਦੁੱਧ ਪਾਈਦਾ ਸੀ ਉਹ ਵੀ ਪੀਵੇ, ਉਹਨੂੰ ਖੁਰਾਕ ਪਾਈਏ ਤੇ ਉਹ ਖਾਵੇ। ਕਿੰਨੇ ਦਿਨ ਹੋ ਗਏ ਤੂੰ ਕੁੱਤੇ ਨੇ ਦੁੱਧ ਨਹੀਂ ਪੀਤਾ? ਇਹ ਹਫ਼ਤਾ ਹੀ ਹੋ ਚੱਲਾ ਕੁਛ ਨਹੀਂ ਖਾਣ ਦਿਆ, ਤੇ ਝੱਗ ਜੀ ਸੁੱਟਣ ਦਿਆ ਵਾ। ਦੁੱਧ ਨੇ ਹਫ਼ਤਾ ਨਹੀਂ ਪੀਤਾ? ਨਹੀਂ। ਤੇ ਕੌਣ ਪੀਂਦਾ ਦੁੱਧ ਫਿਰ? ਦੁੱਧ ਭਾਈ ਜਦੋਂ ਪੀਂਦਾ ਹੀ ਨਹੀਂ ਦੁੱਧ, ਤੇ ਉਹਨੂੰ ਕਿਉਂ ਪਾਉਣਾ ਫਿਰ, ਲਿਆਉਂਦਾ ਹੀ ਨਹੀਂ ਅਸੀਂ। ਜਦੋਂ 7 ਦਿਨ ਕੁੱਤੇ ਨੇ ਜੀ ਉਹ ਪੀਤਾ ਨਹੀਂ, ਹਾਂ ਤਾਂ ਫਿਰ ਉਹ ਕਿਹਨੇ ਪੀਤਾ ਦੁੱਧ? ਉਹ ਭਾਈ ਪਹਿਲੇ ਦਿਨ ਹੀ ਲਿਆਂਦਾ ਤੇ ਨਹੀਂ ਪੀਤਾ, ਤੁਹਾਨੂੰ ਸਮਝ ਨਹੀਂ ਆਉਂਦਾ ਹੀ। ਅੱਛਾ ਪਹਿਲੇ ਦਿਨ ਹੀ ਨਹੀਂ ਪੀਤਾ? ਕੁੱਤਾ 2 ਕਿਲੋ ਦੁੱਧ ਪੀਂਦਾ, ਤੁਸੀਂ ਕਿੰਨਾ ਪੀਂਦੇ ਰੋਜ਼?
ਇਹ ਜਾਨਵਰ ਵਾਲੇ ਡਾਕਟਰ ਤੋਂ ਕੋਲ ਕੋਈ ਸ਼ੈਰੀ ਲਪੋਈ ਦੀ ਹੁੰਦੀ ਤੁਸੀਂ ਜਿਨ੍ਹਾਂ ਨੇ ਜਾਨਵਰ ਰੱਖਣਾ ਵਾ ਉਹਦੀ ਵੀ ਟ੍ਰੀਟਮੈਂਟ ਹੋਣੀ ਬਹੁਤ ਜ਼ਰੂਰੀ ਆ ਉਹ ਲੇਕਿਨ ਭਾਈ ਹੁਣ ਉਹ ਕੁੱਤਾ ਖਾਵੇ ਤੇ ਸਹੀ ਕੁਛ ਉਹ ਤੇ ਖੁਰਾਕ ਹੀ ਨਹੀਂ ਖਾਂਦਾ ਹੈਗਾ ਝੱਗ ਜੀ ਸੁੱਟੀ ਜਾਂਦਾ ਉਹ ਜਿਹੜੀ ਝੱਗ ਜੀ ਸੁੱਟ ਰਿਹਾ ਤਾਂ ਮਤਲਬ ਦੁੱਧ ਵੀ ਨਹੀਂ ਪੀ ਰਿਹਾ ਤੇ ਝੱਗ ਕਾਹਦੀ ਆਈ ਜਾ ਰਹੀ ਆ ਕੋਈ ਸਰਫ ਦਾ ਪੈਕਟ ਤਾਂ ਨਹੀਂ ਖਾ ਲਿਆ ਕੁੱਤੇ ਨੇ ਹਾਏ ਹਾਏ ਜਿਹੜਾ ਪਹਿਲੋਂ ਲੱਗਦਾ ਪਲਾਇਆ ਨਾ ਉਹ ਲੜ ਗਿਆ ਕਿਤੇ ਉਹ ਜਦੋਂ ਕੁੱਤਾ ਝੱਗ ਕੱਢਦਾ ਹੁੰਦਾ ਉਹਦੀ ਝੱਗ ਮਾੜੀ ਮਾੜੀ ਮੂੰਹ ਤੇ ਲਾ ਕੇ ਸ਼ੇਪ ਵੀ ਕਰ ਸਕਦੇ ਹੋ ਕੁੱਤਾ ਇਹਦੀ ਬੜੀ ਛੇਤੀ ਨਰਮ ਸ਼ੇਪ ਕਰਦਾ ਕੁੱਤਾ ਜਿਹੜੀ ਝੱਗ ਜਿਹੜੀ ਹੁੰਦੀ ਆ ਉਹ ਭਾਈ ਇਹ ਸਮਝ ਨਹੀਂ ਆਉਂਦੀ ਹੁਣ ਦਵਾਈ ਤੁਸੀਂ ਜਾ ਕੇ ਉਹਨੂੰ ਕੁੱਤੇ ਨੂੰ ਚੈੱਕ ਕਰੋ ਉਹਨੂੰ ਦਵਾਈ ਦਵੂਈ ਦਵੋ ਉਹ ਪਾਣੀ ਪੀਣ ਨੂੰ ਮੂੰਹ ਨਹੀਂ ਲਾ ਰਿਹਾ ਅੱਜ ਕੱਲ ਮੈਂ ਆਪਣੀ ਦੁਕਾਨ ਛੱਡ ਦਵਾਂ ਕੁੱਤੇ ਤੇਰੇ ਦੇ ਕੋਲ ਚਲੇ ਜਾਵਾਂ ਦਵਾਈ ਦੇਣ ਨਹੀਂ ਤੇ ਜਾ ਕੇ ਵੀ ਤੇ ਉਹਦੇ ਟ੍ਰੀਟਮੈਂਟ ਕਰ ਹੀ ਸਕਦੇ ਤੁਸੀਂ ਉਹਦਾ ਤੁਸੀਂ ਕੁੱਤੇ ਦਾ ਮੋਬਾਈਲ ਨੰਬਰ ਹੈ ਨਹੀਂ ਤੁਹਾਡੇ ਕੋਲ ਕੁੱਤੇ ਨਾਲ ਮੇਰੀ ਫੋਨ ਤੇ ਗੱਲ ਕਰਾਓ ਉਹ ਭਾਈ ਕੁੱਤਾ ਬਿਮਾਰ ਹੋਇਆ ਵਾ ਕੁੱਤੇ ਬਿਮਾਰ ਹੀ ਹੁੰਦੇ ਨੇ ਭਾਈ ਨਾ ਇਹ ਕੁੱਤੇ ਨੇ ਕਿਹੜਾ ਜੁੱਤੀ ਪਾਉਣੀ ਹੁੰਦੀ ਹੈ ਨਾ ਕੱਪੜੇ ਪਾਉਣੇ ਨਾ ਇਹਨਾਂ ਨੇ ਟੋਪੀ ਲੈਣੀ ਹੈ ਕੁੱਤੇ ਬਿਮਾਰ ਹੀ ਹੋਣੇ ਉਹ ਮੈਨੂੰ ਵੀ ਇਹੀ ਦੱਸਿਆ ਲੋਕਾਂ ਨੇ ਉਹਨਾਂ ਕਿਹਾ ਮੌਸਮ ਦੀ ਕੋਈ ਬਦਲ ਹੋਈ ਆ ਇਹ ਮੌਸਮ ਬਦਲਿਆ ਵਾ ਤੇ ਇਸੇ ਵਜ੍ਹਾ ਤੋਂ ਨਾ ਜਾਨਵਰਾਂ ਨੂੰ ਹਲਕੀ ਹਲਕੀ ਹਵਾ ਫਿਰ ਗਈ ਆ ਪਹਿਲੇ ਆਉਂਦੀ ਸੀ ਥੋੜੀ ਥੋੜੀ ਕਰਕੇ ਠੰਡ ਆਉਂਦੀ ਸੀ ਸਾਰਿਆਂ ਨੂੰ ਪਤਾ ਲੱਗ ਜਾਂਦਾ ਸੀ ਸਾਰੇ ਜਾਨਵਰ ਅੰਦਰ ਬੰਨ ਲੈਂਦੇ ਯਕਦਮ ਠੰਡ ਆ ਗਈ ਪਤਾ ਵੀ ਨਹੀਂ ਲੱਗਿਆ ਜਾਨਵਰ ਬਾਹਰ ਹੀ ਰਹਿ ਗਏ ਉਹ ਤਾਂ ਠੰਡ ਹੋ ਗਈ ਭਾਈ ਤੇਰੀ ਵੀ ਤਬੀਅਤ ਨਾ ਜਾਨਵਰ ਵਰਗੀ ਹੋਈ ਆ ਅੱਗੋ ਗਾਹਕ ਦੀ ਵੀ ਤੇ ਸੁਣ ਮੈਂ ਕੀ ਕਹਿਣੀ ਚਾਹੁੰਦਾ ਨਹੀਂ ਕੁੱਤਾ ਜਿਹੜਾ ਤੁਹਾਡਾ ਬਿਮਾਰ ਹੋਇਆ ਵਾ ਹਾਂਜੀ 2 ਕਿਲੋ ਦੁੱਧ ਪੀਂਦਾ ਰੋਜ਼ ਦਾ ਹੋਵੇ ਕਿੱਦਾਂ ਕੁੱਤਾ ਬਿਮਾਰ ਹੋ ਜਾਂਦਾ ਜਿਹੜੇ 2 ਕਿਲੋ ਦੁੱਧ ਪੀਂਦੇ ਆ ਉਹ ਭਾਈ ਹੁਣ ਨਹੀਂ ਨਾ ਪੀਂਦੇ ਆ 6 ਦਿਨ ਹੋ ਗਏ ਮਤਲਬ ਹਫਤਾ ਨਹੀਂ ਪੀ ਰਿਹਾ ਉਹ ਦੁੱਧ ਚਲੋ ਕੋਈ ਗੱਲ ਨਹੀਂ ਤੁਹਾਡਾ ਤਾਂ ਰੋਜ਼ ਦਾ ਫਾਇਦਾ ਹੁੰਦਾ 2 ਕਿਲੋ ਦੁੱਧ ਜਿਹੜਾ ਵਾ 200 ਰੁਪਏ ਕਿਲੋ ਨੂੰ ਵੀ ਲਾਓ 400 ਰੁਪਏ ਦਾ ਤਾਂ ਫਾਇਦਾ ਹੋ ਗਿਆ ਤੁਹਾਡਾ ਰੋਜ਼ ਦਾ ਉਹ ਭਾਈ ਐਡਾ ਮਹਿੰਗਾ ਜਾਨਵਰ ਅਗਰ ਮਰ ਗਿਆ ਸਾਡਾ ਤੇ ਬੇੜਾ ਕਰ ਕੋ ਜਣਾ ਫਾਇਦੇ ਨੂੰ ਅਸੀਂ ਚਟਣਾ ਅੱਛਾ ਕੁੱਤਾ ਜੇ ਦੁੱਧ ਨਹੀਂ ਪੀਂਦਾ ਤੇ ਹੋਰ ਕੀ ਪੀਂਦਾ ਵਾ ਉਹ ਹੁਣ ਕੁਝ ਵੀ ਨਹੀਂ ਪੀਂਦੇ ਪਾਣੀ ਨੂੰ ਵੀ ਮੂੰਹ ਨਹੀਂ ਲਾਉਂਦਾ ਹਫਤਾ ਹੋ ਗਿਆ ਉਹ ਕਿੱਲੇ ਤੇ ਸੁੱਕਣ ਦਿਆ 23 ਤਰੀਕ ਨੂੰ ਲੜਾਈ ਆ ਦਿਨ ਰਹਿ ਗਏ 9 ਵਿੱਚ ਤੇ ਤੁਸੀਂ ਆਪ ਲੜ ਲਿਓ ਉੱਥੇ ਤੇਰੀ ਮਤ ਵਜੀ ਯਾਰ ਆਪ ਕਿੱਦਾਂ ਲੜ ਲਈ ਅਸੀਂ ਮੇਰਾ ਮਤਲਬ ਆ ਵੀ ਤੁਸੀਂ ਜਾਨਵਰ ਨੂੰ ਜੋ ਲੜਾਉਂਦੇ ਹੋ ਅਸੀਂ ਆਪ ਲੜੋ ਤੁਹਾਨੂੰ ਅਗਲੇ ਤਾਂ ਗਿਰਬਾਨ ਦਾ ਪਤਾ ਹੋਵੇ ਇੱਥੋਂ ਫੜਨਾ ਵਾ ਕੁੱਤੇ ਨੂੰ ਕੀ ਪਤਾ ਮੈਂ ਉਹਦਾ ਗਿਰਬਾਨ ਫੜ ਕੇ ਲੜਨਾ ਵਾ ਉਹ ਭਾਈ ਤੁਸੀਂ ਸਮਝ ਨਹੀਂ ਰਹੇ ਤੁਸੀਂ ਇਦਾਂ ਕਰੋ ਆ ਦਵਾਈਆਂ ਲਵੋ ਜਿਹਦੇ ਨਾਲ ਉਹਨੂੰ ਭੁੱਖ ਲੱਗੇ ਜਿਹਦੇ ਨਾਲ ਉਹਦਾ ਪਾਣੀ ਪੀਣ ਨੂੰ ਦਿਲ ਕਰੇ ਜਿਹਦੇ ਨਾਲ ਉਹਨੂੰ ਸਾਹ ਘੱਟ ਚੜੇ ਤੇ ਗੜਾਈਆਂ ਘੱਟ ਲਵੇ ਉਹ ਤਾਂ ਕੰਬਨ ਦੇ ਆ ਕਿੱਲੇ ਤੇ ਖਲੋਤਾ ਇਹ ਸਾਰਾ ਕੁਝ ਨਹੀਂ ਸਹੀ ਹੋਣਾ ਤੁਸੀਂ ਚੁੱਪ ਕਰਕੇ ਕੁੱਤਾ ਨਵਾਂ ਲੈ ਲਓ ਉਹ ਭਾਈ ਕਿਤੇ ਐਵੇਂ ਆ ਬਾਹਰ ਦੇ ਮੁਲਕ ਦਾ ਕੁੱਤਾ ਹੈ ਸਾਡਾ ਬਾਹਰ ਦਾ ਮੁਲਕ ਦਾ ਬਾਹਰ ਦਾ ਮੁਲਕ ਦਾ ਤੁਹਾਨੂੰ ਕਿਹਨੇ ਹਾਲ ਕੇ ਪੁੱਛਣਾ ਵੀ ਤੁਸੀਂ ਕੁੱਤੇ ਦਾ ਕੀ ਹਾਲ ਕਰਨ ਡਏ ਤੁਸੀਂ ਇੱਥੋਂ ਦਾ ਕੁੱਤਾ ਰੱਖੋ ਤਾਂ ਉਹ ਭਾਈ ਆਪਣਾ ਸਾਡਾ ਯਾਰ ਐਸਾ ਕੁੱਤਾ ਲੜਾਈ ਵਾਲਾ ਕੁੱਤਾ ਇੱਥੋਂ ਮਿਲਦਾ ਹੀ ਨਹੀਂ 25 ਲੱਖ ਦਾ ਕੁੱਤਾ ਸਾਡਾ ਕੀ ਕਰ ਰਹੇ ਹਾਂ ਤੂੰ ਤੁਸੀਂ ਇੱਥੋਂ ਆਵਾਰਾ ਕੁੱਤਾ ਲਓ ਉਹ ਬਾਹਰੋਂ ਖਾਂਦਾ ਪੀਂਦਾ ਵਾ ਸ਼ਾਮ ਨੂੰ ਘਰ ਆ ਜਾਂਦਾ ਵਾ ਇਦਾਂ ਦਾ ਕੁੱਤਾ ਤੁਹਾਨੂੰ ਚਾਹੀਦਾ ਵਾਰੇ ਦਾ ਉਹ ਇਦਾਂ ਦਾ ਕੁੱਤਾ ਨਹੀਂ ਚਾਹੀਦਾ ਭਾਈ ਸਾਡਾ ਕੁੱਤਾ ਜਿਹੜਾ ਇੰਪੋਰਟਡ ਕੁੱਤਾ ਵਾ ਇਹ ਬਾਹਰ ਦਾ ਕੁੱਤਾ ਭਾਈ ਮਹਿੰਗੇ ਵਾਲਾ ਵਾ ਤੇ ਬਾਹਰ ਦੇ ਕੁੱਤੇ ਤਾਂ ਲੜਦੇ ਹੀ ਨਹੀਂ ਤੂੰ ਤਾਂ ਲੱਗਦਾ ਕਿਤੇ ਸਸਤੇ ਕੁੱਤੇ ਠੀਕ ਕੀਤੇ ਤੈਨੂੰ ਮਹਿੰਗਾ ਕੁੱਤਾ ਠੀਕ ਤੂੰ ਕਿਤੇ ਸਾਈਕਲ ਨੂੰ ਪਾਉਣ ਵਾਲੇ ਕੁੱਤੇ ਠੀਕ ਕੀਤੇ ਲੱਗਦਾ ਆ ਜਿਹੜੀ ਤੁਸੀਂ ਮਰਜ਼ੀ ਮੈਨੂੰ ਦੱਸਣ ਦੇ ਹੋ ਇਹ ਤੁਸੀਂ ਆਵਾਰਾ ਕੁੱਤੇ ਦੀ ਵੀ ਨਹੀਂ ਦੱਸਣ ਦੇ ਇਹ ਕਿਤੇ ਪਰੇਸ਼ਾਨ ਕੁੱਤੇ ਦੀ ਦੱਸਣ ਦੇ ਹੁਣ ਤੁਸੀਂ ਉੱਥੇ ਜਾ ਕੇ ਚੈੱਕ ਕਰੋਗੇ ਤੇ ਕਿੰਨੇ ਪੈਸੇ ਲਾਓਗੇ ਮੈਂ ਉੱਥੇ ਜਾ ਕੇ ਚੈੱਕ ਕਰਾਂਗਾ ਮੈਂ 40,000 ਰੁਪਏ ਲਵਾਂਗਾ ਆਖਰੀ ਮਰੀਜ਼ ਵੇਖਣਾ ਤੂੰ ਮੈਂ ਜਦੋਂ ਦੁਕਾਨ ਤੋਂ ਦੇਖਣ ਦੱਸਦੇ ਜਾਵਾਂ ਮੈਂ ਦੁਕਾਨ ਬੰਦ ਕਰਕੇ ਜਾਣਾ ਉਹਨਾਂ ਸਾਰੀਆਂ ਦਵਾਈਆਂ ਦੁਈਆਂ ਆਪਣੇ ਘਰ ਛੱਡ ਕੇ ਜਾਣਾ ਤੇ ਦੁਕਾਨ ਤੇ ਚੋਰੀਆਂ ਹੁੰਦੀਆਂ ਵਾ ਹੈ ਹਾਂ ਇਹ ਸਾਰੀਆਂ ਦਵਾਈਆਂ ਬੋਰੀ 'ਚ ਪਾ ਕੇ ਨਾਲ ਲੈ ਜਾਣੀ ਮੈਂ ਆਪਣੇ ਘਰ ਰੱਖ ਕੇ ਜਾਣਾ ਫਿਰ ਬੈਠ ਕੇ ਦੇ ਵਿੱਚ ਨਿਆਣਿਆਂ ਨੂੰ ਕੋਲ ਪਾ ਕੇ ਜਾਣਾ ਭਾਈ ਚੱਲ ਭਾਈ ਦਿੱਤਾ ਜਿੱਥੇ 25 ਲੱਖ ਦਾ ਕੁੱਤਾ ਉੱਥੇ 40,000 ਦਿੰਦੇ ਆ ਕਿਹੜਾ ਮੌਤ ਪੈਂਦੀ ਸਾਨੂੰ 40,000 ਰੁਪਇਆ ਲਵਾਂਗਾ ਤੇ ਕੁੱਤਾ ਜਿਹੜਾ ਵਾ ਉਹ ਜਾ ਕੇ ਤੁਸੀਂ ਇਸ ਤਰ੍ਹਾਂ ਕਰੋ ਨਵਾ ਧਵਾਓ ਕਿਉਂਕਿ ਮੈਂ ਸਾਫ਼ ਸੁਥਰਾ ਬਿਲਕੁਲ ਸਾਫ਼ ਸੁਥਰਾ ਕੁੱਤਾ ਜਨਾਬ ਮੈਂ ਤੁਹਾਨੂੰ ਪਤਾ ਲੱਗੇਗਾ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕੁੱਤਾ ਆ ਕੇ ਬੱਕਰਾ ਬੰਨਿਆ ਨਹੀਂ ਨਹੀਂ ਕੁੱਤੇ ਦਾ ਤੇ ਬੱਕਰੇ ਦਾ ਚੰਗਾ ਭਲਾ ਫਰਕ ਹੈ ਮੈਂ ਕਹਿੰਦਾ ਉਹਦੇ ਨੂੰ ਖੁਸ਼ਬੂਆਂ ਲਾਈ ਦੀਆਂ ਕੁੱਤੇ ਤੂੰ ਤੇ ਜਫੀ ਵਾਲਾ ਨਹੀਂ ਜਾ ਕੇ ਕੁੱਤੇ ਦੀ ਪੂੰਛ ਤੇ ਜਿਹੜੀ ਇਹ ਐ ਜਾ ਕੇ ਗੋਲਾਈ ਮਾਰਦੀ ਤੇ ਬੱਕਰੇ ਦੀ ਪੂੰਛ ਦੇ ਵਿੱਚ ਤਾਂ ਬੜਾ ਫਰਕ ਆ ਅਸਲ ਦੇ ਵਿੱਚ ਤੁਸੀਂ ਹੁਣ ਜਾਣਾ ਵਾ ਗੱਲ ਇਹ ਆ ਲੋਕਾਂ ਨੇ ਸਾਨੂੰ ਇਹ ਦੱਸਿਆ ਕਿ ਕੁੱਤਾ ਸਾਡਾ ਨਾ ਹਲਕਾ ਆ ਗਿਆ ਵਾ ਤੇ ਰੁਪਈਆ 40,000 ਸਾਡਾ ਜਾਨਵਰ ਬਚ ਜਾਵੇ ਤੁਹਾਡੇ ਜਾਣ ਨਾਲ ਹੋਰ 40,000 ਸਾਨੂੰ ਦੁਖਦਾ ਕਿਤੇ ਪਤਾ ਕੀ ਕੁੱਤਾ ਤੁਹਾਡਾ ਹਲਕਾਇਆ ਵਾ ਹਾਂ ਕਿਉਂਕਿ ਮੈਂ ਇੱਥੇ ਦੇ ਕੁੱਤਿਆਂ ਦੇ ਤਲਾਸ਼ ਕੀਤੇ ਬਾਹਰਲੇ ਕੁੱਤਿਆਂ ਦਾ ਮੈਨੂੰ ਨਹੀਂ ਪਤਾ ਵੀ ਕਿਸ ਹਿਸਾਬ ਦੀ ਦੰਦੀ ਵੱਢਦੇ ਆ ਹਾਏ ਬਾਹਰਲਾ ਕੁੱਤਾ ਕਿਹੜਾ ਜਨਰੇਟਰ ਤੇ ਹੁੰਦਾ ਉਹ ਵੀ ਇੰਨਾ ਕੁੱਤਿਆਂ ਵਰਗਾ ਹੀ ਹੁੰਦਾ ਭਾਈ ਐਦਾਂ ਕਰੋ ਕੁੱਤੇ ਦੇ ਅੱਗੇ ਨਾ ਸੋਟੀਆਂ ਕਰੋ ਸੋਟੀਆਂ ਕਰਕੇ ਨਾ ਉਹ ਪੈਂਦਾ ਸੋਟੀ ਤੇ ਮਰੋੜ ਕੇ ਪਰੇ ਮਾਰਦਾ ਉਹ ਤੇ ਘੂਰੀਆਂ ਪਾਉਂਦਾ ਵਾ ਝੱਗ ਆ ਰਹੀ ਉਹਦੇ ਮੂੰਹ ਚੋਂ ਆਓ ਮੇਰੇ ਨਾਲ ਤੁਸੀਂ ਉਹਦੀ ਦੰਦੀ ਦੀ ਪਕੜ ਘਟਾਓ ਜਰਾ ਉਹਨੂੰ ਚੱਕ 10 ਮਿੰਟ ਥਕਾ ਲਓ ਉਹਦੇ ਮੂੰਹ 'ਚ ਬਾਲੇ ਦਿਓ ਆਇਆ ਵੱਢ ਲਵੇ ਜਾਂਦੀ ਜਾਨ ਜਾਂਦੀ ਰਵੇ ਸਾਡੀ
ਮੈਂ ਜਾਨਵਰਾਂ ਦਾ ਡਾਕਟਰ ਹਾਂ ਨਾ ਆ ਮੇਰੇ ਦੰਦੀ ਦਾ ਡਾਕਟਰ ਨਹੀਂ ਹੈ ਦੰਦੀ ਅੰਮੜ ਮਾਵਾ ਤੁਸੀਂ ਸਭ ਤੋਂ ਪਹਿਲੇ ਕੁੱਤੇ ਦਾ ਮੂੰਹ ਫੜਨਾ ਵਾ ਜੇ ਕੁੱਤੇ ਨੇ ਦੰਦੀ ਵੱਢੀ ਤੇ ਮੈਂ ਤੁਹਾਡੇ ਸਾਰੇ ਨਿਆਣਿਆਂ ਨੂੰ ਦੰਦੀ ਵੱਢ ਕੇ ਆਉਣੀ ਹੈ ਤੇ
ਇੰਨਾ ਡਾਕਟਰ ਨਹੀਂ ਵੀ ਤੇਰਾ ਕੁੱਤਾ ਬਚਾਵਾਂ ਮੁੜ ਕੇ ਆਪ ਸਾਰੀ ਜ਼ਿੰਦਗੀ ਕੁੱਤਿਆਂ ਦੇ ਮਗਰ ਹੋ ਜਾਵਾਂ ਪਤਾ ਕੀ ਆ ਇਹ ਦੰਦੀ ਵੱਢ ਲਈ ਤਾਂ ਮੁੜ ਕੇ ਮੈਨੂੰ ਵੀ ਦੰਦੀਆਂ ਵੱਢਣੀਆਂ ਪੈਣੀਆਂ ਹਲਕਿਆ ਕੁੱਤਾ ਜਿਹੜਾ ਬਹੁਤ ਖਤਰਨਾਕ ਹੁੰਦਾ ਵਾ ਇਹਨੂੰ ਚੁੱਪ ਕਰਕੇ ਮੈਂ ਤੁਹਾਨੂੰ ਟੀਕਾ ਦਿੰਦਾ ਵਾ ਇਹ ਦੂਰੋਂ ਖਲੋ ਕੇ ਕੁੱਤੇ ਨੂੰ ਮਾਰ ਦਿਓ ਠੀਕ ਆ ਮੈਂ ਲਾਗੇ ਨਹੀਂ ਜਾਣਾ ਕੁੱਤੇ ਮੈਨੂੰ ਤੇ ਤੂੰ ਵੀ ਹਲਕਾਇਆ ਹੀ ਲਗਾਉਂਦੇ ਆ ਵੀ ਇਹਨਾਂ ਤੇ ਉਹ ਨਹੀਂ ਬੋਲਣ ਦਿਆ ਉੱਥੇ ਭੱਜਾ ਜਿੰਨਾ ਤੂੰ ਇੱਥੇ ਬੋਲਣ ਦਿਆ ਮੇਰੇ ਨਾਲ ਮੈਂ ਤੈਨੂੰ ਕਿੰਨੀਆਂ ਕਿ ਦੰਦੀਆਂ ਵੱਢਤੀ ਮੈਂ ਹਲਕਾਇਆ ਹੁੰਦਾ ਹੁਣ ਮੈਂ ਤੇਰਾ ਚੀਰਪਾੜ ਕਰ ਦੇਣਾ ਸੀ ਉਹ ਚੀਰਪਾੜ ਐਵੇਂ ਕਰ ਦੇਣਾ ਤੂੰ ਬੰਦਾ ਪੁੱਛੇ ਵੀ ਤੂੰ ਡਾਕਟਰ ਨਹੀਂਗਾ ਹੈ ਕਾਹਦਾ ਕੋਰਸ ਕੀਤਾ ਤੂੰ ਆ ਠੀਕ ਹੈ ਮੇਰੇ ਕੋਲੋਂ ਲੈ ਜਾ ਤੁਸੀਂ ਹਾਂਜੀ ਇੱਕ ਤੁਸੀਂ ਕੁੱਤੇ ਨੂੰ ਲਾਉਣਾ ਅੱਛਾ ਇੱਕ ਆਪਣੇ ਆਪ ਨੂੰ ਲਾਉਣਾ ਵਾ ਉਹ ਭਾਈ ਉਹਦਾ ਕੁੱਤੇ ਦਾ ਇਲਾਜ ਕਰਨਾ ਮੈਂ ਤੂੰ ਕਿਉਂ ਮੇਰੇ ਕੰਨ ਖਾਈ ਜਾ ਰਿਹਾ ਉਹ ਸਾਡਾ ਐਡਾ ਮਹਿੰਗਾ ਕੁੱਤਾ ਵਾ ਭਾਈ ਉਹ ਤਾਂ 23 ਤਰੀਕ ਨਾਲ ਲੜਾਈ ਆ ਸਾਡੀ ਜੇ ਮਹਿੰਗਾ ਕੁੱਤਾ ਵਾ ਉਹਦੀ ਤਾਂ ਦੰਦੀ ਵੀ 5000 ਦੀ ਪੈ ਜਾਣੀ ਹੈ ਮਹਿੰਗੇ ਕੁੱਤਾ ਦੇ ਦੰਦ ਯਾਰ ਤੁਹਾਨੂੰ ਦੰਦੀ ਵੱਢੂਗਾ ਤੂੰ ਡਾਕਟਰ ਦਾ ਆਦਮੀ ਆ ਤੈਨੂੰ ਪਤਾ ਨਹੀਂ ਲੱਗਦਾ ਡਾਕਟਰ ਲੱਕੜ ਦੇ ਹੁੰਦੇ ਆ ਡਾਕਟਰ ਨੂੰ ਦੰਦੀ ਨਹੀਂ ਪੈਂਦੀ ਆ ਟੀਕਾ ਲਾਇਆ ਤੂੰ ਨਹੀਂ ਤੂੰ 40000 ਮੰਗਣ ਨੇ ਆਵਾਂ ਤੇ 40000 ਤੈਨੂੰ ਦੇਣਾ ਤੇ ਟੀਕੇ ਅਸੀਂ ਲਾਉਂਦੇ ਫਿਰੀਏ ਕੁੱਤੇ ਨੂੰ ਮੇਰੇ ਨਾਲ ਆ ਚੱਲ ਚੱਲ ਆ ਜਾ ਭਾਈ ਮੈਂ ਨਹੀਂ ਜਾ ਸਕਦਾ ਪਤਾ ਕੀ ਮੇਰੀ ਦੁਕਾਨਦਾਰੀ ਆ ਉਹ ਦੁਕਾਨਦਾਰੀ ਆ ਤੇ ਫਿਰ ਤੇਰੀ ਇਲਾਜਦਾਰੀ ਨਹੀਂ ਗੀ ਇਲਾਜ ਕਰੇਗਾ ਤੇ ਤੈਨੂੰ ਪੈਸੇ ਦੇਵਾਂਗੇ ਨਹੀਂ ਇਲਾਜ ਤੋਂ ਹੋਇਆ ਤੈਨੂੰ ਟੀਕੇ ਦੇ ਦੇਣਾ ਤੂੰ ਆਪੇ ਜਾ ਕੇ ਘਰ ਜਾ ਉਹ ਭਾਈ ਮੇਰੇ ਨਾਲ ਤੋਂ ਤੂੰ ਜਾਣ ਕਿਉਂ ਨਹੀਂ ਹੈ 40000 ਰੁਪਏ ਮੈਂ ਦੁਕਾਨ ਕੱਲੀ ਨਹੀਂ ਛੱਡਦਾ ਮੈਂ ਤੈਨੂੰ ਲਾਵੇ ਜਾਣਾ ਇੱਥੇ 40000 ਰੁਪਏ ਦੇਣਾ ਉਹ ਮੈਂ ਤੈਨੂੰ ਲਾਵੇ ਜਾਣਾ ਮੈਂ ਜਾਣ ਮੈਂ ਤੈਨੂੰ ਲਾਵੇ ਜਾਣਾ ਤੂੰ ਮੇਰੇ ਤਾਂ ਤੂੰ ਨਹੀਂ ਸੰਭਾਲਿਆ ਜਾਂਦਾ ਮੈਂ ਹਲਕਾ ਕੁੱਤਾ ਕਿਦਾਂ ਸੰਭਾਲੂਗਾ ਮੈਂ ਮੇਰਾ ਕੁੱਤਾ ਠੀਕ ਕਰ ਮੇਰਾ 5 ਲੱਖ ਦਾ ਕੁੱਤਾ ਤੈਨੂੰ ਮੈਂ ਦੱਸਾਂ ਮੈਂ ਤੈਨੂੰ ਚੱਲਦਾ ਕੁੱਤਾ ਲੈ ਦੇਣਾ ਉਹਨੂੰ ਛੱਡ ਦੇ